कोशिश मेरी यही है कि सवेरे आप कम स्टार्ट कर दिए रिकॉर्डिंग का भी इन उत्ते। हाँ जी सताल जी सारों, तो लो जी स्वागत है जी नवे ब्लॉग दे विच। सब ना पहला तो इन मैं दसदा कि कल आए ब्लॉग च मैं कहा ना भी सिलेंसर पता नहीं लैफ्ट साइड लगना कि राइट साइड लगना। उन्होंने बड़े वीर ने कमेंट किए कि इन शो के होंगे सिलेंसर, तो अपने को जिन्हें भी ट्रैक्टर आप बनाए ने जिन्हें भी है ठीक है, उन्होंने कोई भी ट्रैक्टर इदा का नहीं गा जिंदा सिलेंसर जरा शो के हो। तुम वेख लो अपना नाठ ग्यारह इन भी साइड पर आ, तो 963 ने इन्हों भी साइड पर, स्वराज के भी साइड पर ही आ, जोंडियर है इस ट्रैक्टर इन्हें भी साइड पर आ, जोंडियर आ जरा इन भी साइड पर स्वराज, तो सोनालिका हो गया, 5310 है, प्रीत है ठीक है, जिन्हें भी ट्रैक्टर ने सारिया के साइड पर ही है साइलेंसर, इतों तक कि आशा जरा भी साइड पर ही होंगे। इस करके मेरे दिमाग च नहीं उदो दिमाग चो निकल गया कि होलैंड से जोड़ा शो के होंगे ठीक है, तो वह बड़े वीर के कमेंट आए केंद्र शो च हों शो च हों। मैं चल अज्ते ब्लॉग की स्टार्टिंग पहले ये चीज़ दस दें आप, तो आप बंपर से कम स्टार्ट करता ठीक है, कुछ पार्ट मैं प्रिंट करते ने, मेन जोड़ा फ्रंट वाला पार्ट है वह भी प्रिंट हो चुका है। इतने मैं इदा का डिजाइन किया बंपर वेख लो, तो इन असैम्बल करन तो बाद फिर इनकी सेंटर वाली शीट जी है वह भी उदो बाद प्रिंट करा आप ठीक है। अज का प्लान मेरा कोई पक्का फिक्स नहीं गा कि अज होलैंड से काम करना पूरा दिन, मेरा प्लान अज है कि कोई नवे ट्रैक्टर से काम स्टार्ट करते हैं। फिलहाल इधर मैं बाहर आया वा अपना सैटअप वेखने वास्ते, जो कल आप पाया सीमट मसाला ठीक है जम गया पर होर जमूगा हजे, इन्हें तो ना पानी छड़ता मैं ते आ देखो ये किसी कीड़े का ओए कम इदा इदा दादा लैना मारिया ने, बाकी ना मैं पानी छड़ता होर गोपी से है नहीं गा वो तो तुर गया इलाम बाद, हूँ मैनू करना पैना पैप ला के या बाल्टी ना मैं बिना इन्हें पानी छड़ता, क्योंकि जे इदा ही सुकता रहा जे एवं इन्हू छड़ता ना तो फिर त्रेड़ा पाट जाने इन्हें पकड़ नहीं करनी पूरी, यानी कि भुरन लग पूगा भी टायर आसानी ना इन्हू भोर देंगे, इस करके ना पानी पाना बहुत जरूरी है मौके पर, रोज़ दी रोज़ इन्हू 3-4 दिन लगातार पानी पाऊगा इन्हें उत्ते, फिर इन्हें पक्का होना है, पक्का होने तो बाद फिर इन्हें 3 उंगलों मिट्टी चढ़ानी आप, कोशिश तो यही है 3 नहीं तो 2.5 उंगलों भी तमिया हल्ला अपनिया प्रोपर थले कुबन। आ वेखो आ त्रेड़ पट्ट लग पी ना, हाँ इदा की त्रेड़ पाट दूगी फिर सारे ते। फिलहाल हूँ मैं पानी का जुगाड़ करदा वा, पैप लियानी पैनी इतने मौके पर, पैप कोई है नहीं गी, या तो एसी वाली पैप ला ला पर एसी वाली भी उतों तक पहुँचनी नहीं गी, तो या तो बाल्टियां नाल पा देना। चलो ये शुक्र है उत्ते टूटी लगी हुई है, नहीं तो थलों लिया लिया पानी कमले हो जाना है, साइडां तो सुक गया बिच बिच अजे गिला है, जिते मसाला ज़्यादा पै गया ना उत्थे गिला है, अजे जिथे पतला पतला मसाला उत्थों सुक गया। लो भी मुंडियो पानी पानी करता आपां, ते आखो कुछ कु थावां देना बाला पतला पिया सीमट, आखो तो इन्हें तो आपां नूं पाउणा पऊगा दुबारे, तो कोई चक्कर नहीं तो चलो कर लाँगे एक बार ये सुक जाए। तो आ वेखो गोपी आइटम के काम ने, मैं अंदर लभदा रहिंदा समान कित्थे गया कित्थे गया, तो ये बार इत रख के भुल जाता उन्दे करके आ हुंदा जे मैनू आ लभी नहीं पुरानी वाली, मैं क्या हो सकता गवाच गई हो खत्म हो गई हो, मैं नवी डब्बी खोल ली है हुण दोवें खुलियां हुई ने, तो इन्हां एक ही यूज होनी मसां दूजी एवं खराब हो जानी छेती, क्योंकि ना ये जो खुल जे फैल क्योंकि फिर इन्दा इन्ना असर रहिंदा नहीं गा, हौली हौली इन्दा असर खत्म होने लग पैंदा। बाकी चलो कोई चक्कर नहीं, तो आ दूजा नुकसान तो तुसीं वेख्या ही सीगा, बाकी ये तो चलो इतें ही पिया सी कटर मैनूं लभिया नहीं, मैं नवा लाया आ, पर इदा भी कई बार हो जाता कटर बाहर छड्ड दिंदा है, तो मैं लभदा रहिंदा वा मिलदा नहीं तो फिर नवा लैदा हुण दो होए पैणे। बाकी चलो कोई चक्कर नहीं, बाकी अज होलैंड आप कम करना ही है, उन्दे नाल मेरा प्लान है कोई ना होर ट्रैक्टर से कम स्टार्ट करिए, इन्दे ते कम कर करके बोर हो गया, तो इस करके मैं सोचन दिया वा उन्दे ते कम स्टार्ट करन तो पहला एक वीडियो शूट करनी आप मेकिंग वाले चैनल वास्ते, जो अपना मिस्टर पेंडू ट्रैक्टर मॉडल चैनल है उन्दे वास्ते एक वीडियो शूट करनी है,
ਤੇ ਮੈਂ ਉਹ ਪਲਾਨ ਕਰਦਾ ਪਿਆ ਸੀਗਾ ਕਿ ਸ਼ੂਟ ਕਰਾਂ ਕਿ ਰਹਿਣ, ਕਿਉਂਕਿ ਮੌਕੇ ਦੇਣ ਆਪਣੇ ਕੋਲ ਵੀਡੀਓ ਹੈ ਨਹੀਂ ਅਪਲੋਡ ਕਰਨ ਵਾਸਤੇ। ਆ ਦੋ ਹੀ ਟਰੇਟਰਾਂ ਦੇ ਆਪਾਂ ਕੰਮ ਸਟਾਰਟ ਕੀਤਾ ਸੀ, ਇਹਨਾਂ ਦੇ ਟਾਈਮ ਬਹੁਤ ਜ਼ਿਆਦਾ ਲੱਗਣ ਦੇ, ਇਸ ਕਰਕੇ ਵੀਡੀਓ ਲੇਟ ਹੋਣਗੀਆਂ ਨੇ। ਦੋਵਾਂ ਟਰੇਟਰਾਂ ਦਾ ਪਹਿਲਾ ਪਾਰਟ ਤੇ ਮੈਂ ਅਪਲੋਡ ਕਰ ਚੁੱਕਿਆ, ਪਰ ਦੂਜਾ ਪਾਰਟ ਹਜੇ ਟਰੇਟਰ ਕੰਪਲੀਟ ਹੀ ਨਹੀਂ ਹੁੰਦਾ, ਤੇ ਫਿਰ ਦੂਜਾ ਪਾਰਟ ਕਿੱਥੋਂ ਆਊਗਾ। ਇਸ ਕਰਕੇ ਮੈਂ ਸੋਚਣ ਰਿਹਾ ਸੀ ਕਿ ਉਹ ਚੈਨਲ ਵਾਸਤੇ ਇੱਕ ਵੀਡੀਓ ਸ਼ੂਟ ਕਰਾਂ, ਤੇ ਵੀਡੀਓ ਸ਼ੂਟ ਕਰਨੀ ਆਪਾਂ, ਆਪਣੇ ਕੋਲ ਪਾਰਸਲ ਹੈ ਲਗਭਗ, ਜ਼ਿਆਦਾ ਨਹੀਂ ਤੇ 4-5 ਮਹੀਨੇ ਪੁਰਾਣਾ ਹੋਊਗਾ ਆ ਪਾਰਸਲ, ਮੈਂ ਖੋਲਿਆ ਨਹੀਂ ਹਜੇ ਤੱਕ। ਤੇ ਇਹਦੀ ਕਰਦੇ ਆ ਅਨਬੋਕਸਿੰਗ, ਤੇ ਇਹ ਪਾਰਸਲ ਦੇ ਵਿੱਚੋਂ ਜਿਹੜੀ ਚੀਜ਼ ਨਿਕਲੂਗੀ ਨਾ, ਉਹ ਆਪਾਂ ਯੂਜ਼ ਕਰਨੀ ਹੈ ਆਪਣੇ ਨਵੇਂ ਟਰੈਕਟਰ ਦੇ ਵਿੱਚ ਜਿਹੜਾ ਹੁਣ ਬਣਾਉਣ ਲੱਗੇ ਆਪਾਂ, ਠੀਕ ਹੈ। ਟਰੈਕਟਰ ਕਿਹੜਾ ਹੈ ਉਹ ਤੁਹਾਨੂੰ ਮੈਂ ਦੱਸਦਾ ਵਾਂ ਇਹਦੀ ਵੀਡੀਓ ਸ਼ੂਟ ਕਰਨ ਤੋਂ ਬਾਅਦ, ਤੇ ਮੈਂ ਮੇਜ਼ ਸਾਫ਼ ਕਰਦਾ ਵਾਂ, ਕੈਮਰਾ ਸੈੱਟ ਕਰਦਾ ਵਾਂ, ਵੀਡੀਓ ਸ਼ੂਟ ਕਰਦਾ, ਉਦੋਂ ਬਾਅਦ ਫਿਰ ਤੁਹਾਨੂੰ ਮੈਂ ਦੱਸਦਾ ਨਵਾਂ ਟਰੈਕਟਰ ਕਿਹੜਾ ਹੈ ਤੇ ਉਹਨੂੰ ਕਿੱਦਾਂ ਬਣਾਉਂਦਾ ਹੈ ਆਪਾਂ, ਤੇ ਕੀ ਕੁਛ ਆ ਬਾਕੀ ਸਾਰਾ ਤੁਹਾਨੂੰ ਉਸ ਤੋਂ ਬਾਅਦ ਪਤਾ ਲੱਗੂਗਾ, ਠੀਕ ਹੈ ਜੀ। ਲਓ ਵੀ ਮੁੰਡਿਓ, ਆਹ ਕੀਤੀ ਆਪਾਂ ਵੀਡੀਓ ਸ਼ੂਟ, ਇੱਕ ਪਤਾ ਤੁਹਾਨੂੰ ਲੱਗ ਹੀ ਗਿਆ ਹੋਊਗਾ ਕਿਹੜਾ ਟਰੈਕਟਰ ਹੈ ਤੇ ਕਿੱਦਾਂ ਆਪਾਂ ਬਣਾਉਣਾ ਹੈ, ਕੰਸੈਪਟ ਸਾਰਾ ਤੁਹਾਨੂੰ ਸਮਝ ਲੱਗ ਗਈ ਹੋਊਗੀ ਇਸ ਵਲੌਗ ਦੇ ਵਿੱਚ ਹੀ, ਠੀਕ ਹੈ। ਤੇ ਬਸ ਹੁਣੇ ਬਿਨਾਂ ਇੱਕ ਮਿੰਟ ਵੇਸਟ ਕੀਤੇ ਆਪਾਂ ਕੰਮ ਸਟਾਰਟ ਕਰ ਦੇਣਾ 5310 'ਤੇ। ਤੇ ਸਭ ਤੋਂ ਪਹਿਲਾਂ ਕੰਮ ਆਪਾਂ ਇਹਨੂੰ ਟਾਇਰ ਪਾਉਣੇ ਨੇ ਸੇਮ ਜਿਹੜੇ ਆਪਾਂ ਆਪਣੇ ਦੂਜੇ 5310 ਨੂੰ ਪਾਏ ਨੇ, ਠੀਕ ਹੈ। ਕਿੱਥੇ ਗਿਆ ਆ ਰਿਹਾ, ਠੀਕ ਹੈ। ਜਿਹੜੇ ਉਹ ਜੋਨ ਡੀਅਰ ਨੂੰ ਪਾਏ ਨੇ ਨਾ, ਸੇਮ ਉਹ ਹੀ ਰੇਡੀਅਲ ਟਾਇਰ ਪਾਉਣੇ ਨੇ, ਸਾਈਜ਼ ਵੀ ਉਹ ਹੀ ਰੱਖਾਂ ਮੈਂ। ਹੁਣ ਆਪਾਂ ਇਹੀ ਕੋਸ਼ਿਸ਼ ਕਰਨੀ ਹੈ ਅੱਗੇ ਤੋਂ ਕਿ ਆਪਣੇ ਜਿੰਨੇ ਵੀ ਟਰੈਕਟਰ ਨੇ ਸਾਰਿਆਂ ਨੂੰ ਟਾਇਰਾਂ ਦਾ ਸਾਈਜ਼ ਸੇਮ ਰਹੇ। ਵੀ ਸੇਮ ਮਤਲਬ ਕਿ ਮੌਕੇ ਦੇ ਜਿਵੇਂ ਨੋਰਮਲ ਟਰੈਕਟਰਾਂ ਨੂੰ ਆਪਣੇ ਨੂੰ ਟਾਇਰ ਚੱਲਣ ਦੇਣੇ 80 mm ਦੇ, ਠੀਕ ਹੈ। ਅਤੇ ਕੈਟਾਗਰੀ ਐਵੇਂ ਬਣੂਗੀ 80 mm, ਉਦੋਂ ਬਾਅਦ ਸਿੱਧਾ 100 mm, 60 mm, 80 mm, 100 mm, ਇੱਦਾਂ ਦਾ ਰੱਖਣਾ। ਐਵੇਂ ਨਹੀਂ ਕਰਨਾ ਕਿ 80 mm ਦਾ ਦੂਜਾ ਆਪਾਂ 82 mm ਦਾ ਬਣਾਤਾ, ਕੋਈ 83 mm ਦਾ ਬਣਾਤਾ, ਐਵੇਂ ਦਾ ਕੰਮ ਨਹੀਂ ਰੱਖਣਾ। ਜਿਵੇਂ 14 ਦੇ ਟਾਇਰ, 16 ਦੇ ਟਾਇਰ, 18 ਦੇ ਟਾਇਰ ਹੁੰਦੇ ਹਨ, ਇੱਦਾਂ ਹੀ ਆਪਣੇ ਟਰੈਕਟਰਾਂ 'ਚ ਵੀ ਆਪਾਂ ਕੰਸੈਪਟ ਰੱਖਣਾ ਕਿ ਜਿਹੜੇ 80 mm ਦੇ ਟਾਇਰ ਹੋਣਗੇ ਉਹ ਆਪਾਂ 16 ਦੇ ਮੰਨ ਕੇ ਚੱਲਾਂਗੇ, ਜਿਹੜੇ ਹੋਣਗੇ 60 mm ਦੇ ਜਾਂ ਆਪਾਂ ਇੱਦਾਂ ਕਰ ਲਾਂਗੇ 70 mm ਵਾਲੇ ਕਰ ਲਾਂਗੇ, ਉਹਨਾਂ ਨੂੰ 14 ਦੇ ਮੰਨ ਲਾਂਗੇ, 90 mm ਜਾਂ 100 mm, ਇਹਨਾਂ ਦੋਵਾਂ 'ਚ ਇੱਕ ਸਿਲੈਕਟ ਕਰਨਾ, ਉਹਨੂੰ ਆਪਾਂ 18 ਦੇ ਟਾਇਰ ਮੰਨ ਲਾਂਗੇ, ਠੀਕ ਹੈ। ਫਿਰ ਇਸ ਤਰੀਕੇ ਨਾਲ ਆਪਾਂ ਟਾਇਰ ਸਾਰੇ ਅੱਗੇ ਪ੍ਰਿੰਟ ਕਰਨੇ ਨੇ, ਫਿਰ ਇਹਦੇ ਨਾਲ ਨਾ ਕਨਫਿਊਜ਼ਨ ਖਤਮ ਹੋ ਜਾਂਦੀ ਹੈ, ਸਾਰੇ ਟਰੈਕਟਰਾਂ ਨੂੰ ਸੇਮ ਟਾਇਰ ਹੋ ਜਾਂਦੇ ਨੇ, ਠੀਕ ਹੈ। ਕੱਲ੍ਹ ਨੂੰ ਜੇ ਇੱਕ ਦਾ ਰਿਮ ਕੱਟ ਕੇ ਦੂਜੇ 'ਚ ਪਾਉਣਾ ਤਾਂ ਉਹ ਵੀ ਸੌਖਾ ਹੋ ਜਾਂਦਾ ਕੰਮ। ਅਤੇ ਇਸ ਕਰਕੇ ਹੁਣ ਪਲਾਨ ਮੈਂ ਇਹੀ ਕੀਤਾ, ਅੱਗੇ ਆਉਣ ਵਾਲੇ ਟਾਈਮ 'ਚ ਜ਼ਿਆਦਾ ਆਪਾਂ 16 ਦੇ ਟਾਇਰ ਪਾਉਣੇ ਨੇ, 80 mm, ਠੀਕ ਹੈ। ਅਤੇ ਬਾਕੀ ਚਲੋ ਇੱਕ ਵਾਰੀ ਮੈਂ ਸਾਈਜ਼ ਸਾਰਾ ਪ੍ਰੋਪਰ ਵੇਖ ਲੈਣਾ ਹੋਰ ਚੰਗੇ ਤਰੀਕੇ ਨਾਲ ਕਿ 80 mm ਦੇ ਟਾਇਰ ਬਿਲਕੁਲ ਸਹੀ ਰਹਿਣਗੇ ਟਰੈਕਟਰ ਨੂੰ। ਜੇ 80 mm ਦੇ ਟਾਇਰ ਸਹੀ ਰਹੇ ਤਾਂ ਆਪਾਂ 80 mm ਦੇ ਬਣਾ ਲਾਂਗੇ, ਨਹੀਂ ਤਾਂ ਆਪਾਂ ਵੇਖਾਂਗੇ 85 mm ਦੇ ਟਾਇਰ ਅੱਗੇ ਤੋਂ ਉਹਨੂੰ 16 number ਦੇ ਟਾਇਰ ਆਪਾਂ ਮੰਨ ਲਾਂਗੇ, ਠੀਕ ਹੈ। ਇੱਦਾਂ ਦਾ ਪਲਾਨ ਮੇਰਾ, 53 ਵੀ ਕੰਮ ਸਟਾਰਟ ਕਰ ਦਿੰਦੇ ਹਾਂ। ਹੁਣ ਇੱਥੇ ਸ਼ੂਟਿੰਗ ਦਾ ਕੰਮ ਪਤਾ ਨਹੀਂ ਹੋਣਾ ਕਿ ਨਹੀਂ ਹੋਣਾ ਹੁਣੇ ਸਟਾਰਟ, ਕਿਉਂਕਿ ਮੌਕੇ 'ਤੇ ਸਭ ਨਾਲ ਪਹਿਲਾਂ ਦਿਨ ਦੇ ਟਾਇਰ ਪ੍ਰਿੰਟ ਕਰਨੇ ਲਾਉਣੇ ਪੈਣਗੇ ਆਪਾਂ ਨੂੰ, ਠੀਕ ਹੈ। ਟਾਇਰ ਪ੍ਰਿੰਟ ਹੋਣਗੇ, ਉਸ ਤੋਂ ਬਾਅਦ ਹੀ ਮੇਨ ਬੇਸ ਇਹਦਾ ਟਾਇਰ ਹੈ, ਉਦੋਂ ਬਾਅਦ ਫਿਰ ਇਹਦੀ ਸ਼ਾਫਟ ਅੱਗੇ ਲੰਬਾਈ ਚੌੜਾਈ ਕਿੰਨੀ ਰੱਖਣੀ ਹੈ, ਹਜੇ ਮੈਨੂੰ ਇਹ ਵੀ ਨਹੀਂ ਪਤਾ ਕਹਿੰਦੇ ਜਾਂ ਗੇਅਰ ਕਿੰਨੇ ਲਾਉਣੇ ਨੇ, ਕਿੰਨੇ ਯੂਜ਼ ਹੋਣਗੇ, ਕੰਮ ਕਾਫੀ ਰਹਿੰਦੇ ਜਿਵੇਂ ਇੰਨਾ ਸੌਖਾ ਨਹੀਂ ਹੈ ਬਣਾਉਣਾ। ਪਹਿਲਾਂ ਇੱਕ ਵਾਰੀ ਟਰੈਕਟਰ ਤਿਆਰ ਹੋ ਜਾਣਾ, ਉਦੋਂ ਬਾਅਦ ਫਿਰ ਆਪਾਂ ਨੂੰ ਆਈਡੀਆ ਹੋ ਜਾਊਗਾ ਕਿ ਇੰਨੇ ਗੇਅਰਾਂ ਨਾਲ ਇੰਨੀ ਕੁ ਸਪੀਡ ਬਣਦੀ ਟਰੈਕਟਰ ਦੀ, ਅਤੇ ਉਸ ਹਿਸਾਬ ਨਾਲ ਫਿਰ ਆਪਾਂ ਗੇਅਰਾਂ ਦੀ ਸੈਟਿੰਗ ਕਰ ਸਕਦੇ ਹਾਂ, ਠੀਕ ਹੈ ਜੀ। ਅਤੇ ਬਸ ਕੰਪਿਊਟਰ ਚੱਲਣ ਹੀ ਦਿਆ, ਗਾਣੇ ਇੱਕ ਪਾਸੇ ਕਰਦੇ ਇੱਕ ਵਾਰੀ, ਅਤੇ ਮੈਂ ਛੇਤੀ ਛੇਤੀ ਕਰਦਾ ਜੀ ਕੋਡ ਟਾਇਰ, ਅਤੇ ਪ੍ਰਿੰਟਰ ਨੂੰ ਲਾ ਦੇਣਾ ਇਹਦੇ ਕੰਮ 'ਤੇ, ਦੋ ਟਾਇਰ ਪ੍ਰਿੰਟ ਕਰਨੇ ਨੇ। ਲਓ ਵੀ ਮੁੰਡਿਓ, ਟਾਇਰ ਪ੍ਰਿੰਟ ਕਰਨਾ ਲਾਤਾ ਆਪਾਂ ਆਪਣੇ 5310 ਦਾ, ਅਤੇ ਟਾਈਮ ਜਿਹੜਾ ਹੈ 3.5 ਘੰਟੇ ਲੱਗਣਗੇ ਪ੍ਰਿੰਟ ਹੋਣ 'ਚ, ਕਿਉਂਕਿ ਟਾਇਰ ਆਪਾਂ ਪੂਰਾ ਖਾਲੀ ਰੱਖਿਆ ਹੋਇਆ ਅੰਦਰੋਂ, ਠੀਕ ਹੈ। ਵੇਖੋ ਵਿਚਲੀ ਸਾਈਡੋਂ ਟਾਇਰ ਹੈ, ਪੂਰਾ ਖਾਲੀ ਹੈ, ਅਤੇ ਇਹ ਟਾਇਰ ਦਾ ਜਿਹੜਾ ਸਾਈਜ਼ ਹੈ ਉਹ ਆਪਾਂ ਰੱਖਿਆ ਹੈ, ਆਹ ਵੇਖ ਲਓ 85-85-35, ਠੀਕ ਹੈ। ਯਾਨੀ 85-35 ਹੈ ਉਚਾਈ ਇਹਦੀ, 85 ਹੈ ਅਤੇ ਆਹ ਚੀਜ਼ ਦੀ ਚੌੜਾਈ ਜਿਹੜੀ ਹੈ ਇਹ 35 ਹੈ, ਯਾਨੀ ਕਿ ਇਸ ਰੋਕ ਨੂੰ 85 ਹੈ ਅਤੇ ਆਹ 35 mm ਹੈ, ਠੀਕ ਹੈ। ਅਤੇ ਬਾਕੀ ਇਹਦੀ ਤਾਰ ਤਾਂ ਹਿਲਦੀ ਵੀ ਰਹਿੰਦੀ, ਚਲੋ ਹੋ ਗਿਆ ਸਹੀ। ਅਤੇ ਕਿਉਂਕਿ ਨਾ ਆਪਣੇ ਜਿਹੜਾ ਜੋਨ ਡੀਅਰ ਨੂੰ ਟਾਇਰ ਪਾਏ ਹੋਏ ਨੇ ਇਹਨੂੰ, ਇਹ ਸੇਮ ਇਹੀ ਨੇ, ਪਰ ਜਿਹੜੇ ਆਪਣੇ ਹੋਲੈਂਡ ਨੂੰ ਟਾਇਰ ਨੇ ਇਹ ਵੱਡੇ ਨੇ ਥੋੜ੍ਹੇ ਜਿਹੇ। ਅੱਗੇ ਤੋਂ ਆਉਣ ਵਾਲੇ ਟਾਈਮ 'ਚ ਆਪਾਂ ਐਵੇਂ ਸੀਰੀਜ਼ ਸੋਚ ਲਈ ਹੈ ਟਾਇਰਾਂ ਦੀ ਕਿ ਆਹ ਮੌਕੇ 'ਤੇ ਇਹਨਾਂ ਨੂੰ 90 mm ਦੇ ਟਾਇਰ ਨੇ, ਅਤੇ ਇਹ ਆਪਾਂ 17 number ਟਾਇਰ ਮੰਨਾਂਗੇ, ਅਤੇ ਜਿਹੜੇ ਜੋਨ ਡੀਅਰ ਨੂੰ ਪਾਉਣੇ ਆ 16 number ਨੇ ਜਿਹੜੇ, ਉਹ ਹੋਣਗੇ 85 mm ਦੇ, ਠੀਕ ਹੈ। 85 mm, 90 mm, ਉਸ ਤੋਂ ਬਾਅਦ ਜਿਹੜੇ 18 ਦੇ ਟਾਇਰ ਹੋਣਗੇ ਉਹ 100 mm ਪਲੱਸ ਹੋ ਜਾਣਗੇ, ਅਤੇ ਮੌਕੇ 'ਤੇ 18 ਦੇ ਟਾਇਰ ਸਿਰਫ 963 ਨੂੰ ਨੇ ਆਪਣੇ, ਜਿਹੜਾ 963 ਹੈ ਨਾ 4x4 ਹੈ, ਉਹਨੂੰ ਪਾਏ ਹੋਏ ਨੇ 18 ਦੇ ਟਾਇਰ। ਲਓ ਮੁੰਡਿਓ, ਟਾਇਰ ਅੱਧਾ ਪ੍ਰਿੰਟ ਹੋ ਚੁੱਕਿਆ ਆਪਣਾ ਲਗਭਗ, ਅਤੇ
ਅੱਧਾ ਰਹਿ ਗਿਆ ਪ੍ਰਿੰਟ ਹੋਣ ਵਾਲਾ। ਤੇ ਉਸ ਤੋਂ ਇਲਾਵਾ ਇੱਧਰ ਹੋਲੈਂਡ ਦੇ ਬੰਪਰ ਦਾ ਵੀ ਥੋੜਾ ਜਿਹਾ ਪਾਰਟ ਰਹਿੰਦਾ ਸੀਗਾ ਡਿਜ਼ਾਈਨ ਕਰਨ ਨਾਲ, ਉਹ ਵੀ ਕਰ ਲਿਆ। ਦੋਵੇਂ ਟਾਇਰ ਪ੍ਰਿੰਟ ਹੋ ਜਾਂਦੇ ਨੇ, ਉਹ ਤੋਂ ਬਾਅਦ ਫਿਰ ਇਹ ਪ੍ਰਿੰਟ ਕਰਾਂਗੇ ਤੇ ਨਾਲ ਫਿਰ ਰਿਮ ਵੀ ਪ੍ਰਿੰਟ ਕਰਨੇ ਲਾ ਦਾਂਗੇ। ਉਸ ਤੋਂ ਇਲਾਵਾ ਗੋਪੀ ਅਲਾਂਬਾਦ ਤੋਂ ਆ ਗਿਆ ਸੀਗਾ ਤੇ ਆਪਣੇ ਅਰਜਨ ਦਾ ਜਿਹੜਾ ਸਲਫ ਵਾਲਾ ਸੁੱਚ ਸੀਗਾ, ਜਿਹੜਾ ਮੇਨ ਸੁੱਚ ਹੁੰਦਾ ਉਹਦਾ ਔਨ ਆਫ ਕਰਨ ਵਾਲਾ, ਉਹ ਲੈ ਆਇਆ ਸੀਗਾ ਗੋਪੀ। ਤੇ ਆ ਰਿਹਾ ਨਵਾਂ ਸੁੱਚ ਤੇ ਆ ਰਹੀਆਂ ਦੋ ਚਾਬੀਆਂ, ਓਰਿਜਨਲ ਆ ਮਹਿੰਦਰਾ ਦਾ ਹੀ, ਆ ਵੇਖ ਲਓ। ਠੀਕ ਹੈ, ਤੇ ਹੁਣ ਇਹਨੂੰ ਵੀ ਕਰਦੇ ਹਾਂ ਫਟਾਫਟ ਰੇਟਰ 'ਚ। ਅਤੇ ਇੱਧਰ ਆਪਣੇ ਜੋਂਡੀਅਰ 5310 'ਤੇ ਕੰਮ ਸਟਾਰਟ ਕਰਨਾ ਸੀਗਾ, ਬਸ ਉਹਦੀ ਤਿਆਰੀ ਚੱਲਣ ਦੀ ਹੈ। ਐਡੀ ਮੋਟੀ ਸ਼ਾਫਟ ਯੂਜ਼ ਕਰਨੀ ਆਪਾਂ ਇਹਦੇ ਵਾਸਤੇ, ਤਾਂ ਕਿ ਜਿੰਨਾ ਮਰਜ਼ੀ ਲੋਡ ਪਾ ਦਿਉ ਟਰੈਕਟਰ 'ਤੇ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ ਟਰੈਕਟਰ ਨੂੰ। ਬਾਕੀ ਚਲੋ ਵਿਹਨੇ ਹਾਂ, ਹੌਲੀ ਹੌਲੀ ਕੰਮ ਸਟਾਰਟ ਕਰਦਾ ਮੈਂ ਇਹਦੇ 'ਤੇ। ਅੱਜ ਸ਼ੂਟਿੰਗ ਤਾਂ ਨਹੀਂ ਸਟਾਰਟ ਹੋਣੀ ਇਹਦੇ 'ਤੇ, ਕਿਉਂਕਿ ਅੱਜ ਤਾਂ ਮੈਂ ਟਾਇਰ ਪ੍ਰਿੰਟ ਹੋਣਗੇ, ਟਾਇਰ ਪ੍ਰਿੰਟ ਕਰਕੇ ਰਿਮ ਪ੍ਰਿੰਟ ਕਰਕੇ ਸਾਰਾ ਫਰੇਮ ਇਹਦਾ ਪ੍ਰਿੰਟ ਕਰਕੇ ਉਦੋਂ ਬਾਅਦ ਹੀ ਫਿਰ ਇਹਦੀ ਵੀਡੀਓ ਸ਼ੂਟ ਕਰਾਂਗੇ ਆਪਾਂ ਮੇਕਿੰਗ ਦੀ। ਠੀਕ ਹੈ ਜੀ, ਹੁਣ ਮੌਕੇ 'ਤੇ ਥੱਲੇ ਚੱਲ ਕੇ ਮੈਂ ਸੁੱਚ ਲਾਉਣਾ, ਜ਼ਿਆਦਾ ਟਾਈਮ ਨਹੀਂ ਲੱਗਣਾ, ਬਸ ਪਲੱਗ ਕੱਢਣਾ ਪੁਰਾਣੇ ਸੁੱਚ ਦਾ, ਇਹਦਾ ਪਲੱਗ ਲਾ ਕੇ ਅਤੇ ਆਹ ਮੇਨ ਇੱਕ ਨਾਟ ਹੈ ਇਹਨੂੰ ਕੱਸ ਦੇਣਾ। ਠੀਕ ਹੈ, ਇਹਦੇ 'ਤੇ ਜ਼ਿਆਦਾ ਟਾਈਮ ਨਹੀਂ ਲੱਗਣਾ। ਬਾਕੀ ਚਲੋ ਚੱਲਦੇ ਹਾਂ ਥੱਲੇ। ਹੁਣ ਮੌਕੇ 'ਤੇ ਆਪਾਂ ਇੱਥੇ ਕੁਛ ਕਰ ਵੀ ਨਹੀਂ ਸਕਦੇ, ਕਿਉਂਕਿ ਹੋਲੈਂਡ ਦੇ ਵੀ ਪਾਰਟ ਕੁਛ ਪ੍ਰਿੰਟ ਕਰਨ ਵਾਲੇ ਪਏ ਨੇ, ਉਹ ਪ੍ਰਿੰਟ ਹੋਣਗੇ ਉਦੋਂ ਬਾਅਦ ਹੀ ਉਹਦੇ 'ਤੇ ਫਿਰ ਵੀਡੀਓ ਸ਼ੂਟ ਕਰਾਂਗੇ। ਅਤੇ ਜੋਂਡੀਅਰ ਦਾ ਤਾਂ ਹਜੇ ਪਹਿਲਾ ਟਾਇਰ ਹੀ ਪ੍ਰਿੰਟ ਹੋਣ ਦਿਆ, ਉਹਦੇ 'ਤੇ ਹਜੇ ਹੋਰ ਟਾਈਮ ਲੱਗ ਜਾਣਾ, ਅਤੇ ਇਸ ਕਰਕੇ ਫਿਰ ਆਹ ਕੰਮ ਆਪਾਂ ਕਰ ਲੈਂਦੇ ਹਾਂ ਉਹਨਾਂ ਚਿਰ, ਅਤੇ ਉਸ ਤੋਂ ਬਾਅਦ ਕੁਛ ਐਡੀਟਿੰਗ ਕਰ ਲਾਂਗੇ ਫਿਰ ਹੋਰ ਕੀ ਹੈ। ਲਓ ਵੀ ਮੁੰਡਿਓ, ਨਵੇਂ ਸੁੱਚ ਦੀ ਫਿਟਿੰਗ ਹੋ ਚੁੱਕੀ ਹੈ, ਬਿਲਕੁਲ ਓਕੇ ਦੀ ਰਿਪੋਰਟ ਹੈ। ਠੀਕ ਆ, ਅਤੇ ਸਲਫ ਮਾਰ ਕੇ ਵੇਖ ਲੈਂਦੇ ਹਾਂ ਸਹੀ ਵਰਕ ਕਰਦਾ ਪਿਆ। ਸਟਾਰਟ ਓਕੇ ਆ, ਸੋਚ ਵੀ ਬਿਲਕੁਲ ਸਹੀ ਲੱਗ ਚੁੱਕਿਆ। ਤੇਰੇ ਕੋਲ ਇੱਕੋ ਇੱਕ ਟਰੈਕਟਰ ਹੈ, ਸਾਰਾ ਦਿਨ ਤੂੰ ਉਹਦੇ 'ਤੇ ਲੱਗਾ ਰਹਿਣਾ, ਟੋਚਣ ਵਾਲੀ ਤਿਆਰ, ਟੋਚਣ ਵਾਲੀ ਤਿਆਰ। ਇੱਧਰ ਪਤਾ ਨਹੀਂ ਕਿੰਨਿਆਂ ਦਾ ਕੰਮ ਸਟਾਰਟ ਕੀਤਾ, ਜਿੱਦਣ ਕਹਿ ਦੂਗਾ ਟੋਚਣ ਕਰਾਉਣੇ ਆ, ਕੋਈ ਨਾ ਕੋਈ ਟਰੈਕਟਰ ਕੱਢ ਕੇ ਟੋਚਣ ਕਰਾ ਦਾਂਗਾ। ਚੱਲ ਦੱਸਦੇ ਹਾਂ। ਅਤੇ ਲਓ ਮੁੰਡਿਓ, ਇੱਧਰ ਟਾਇਰ ਪ੍ਰਿੰਟ ਹੋ ਚੁੱਕਿਆ ਜੀ, ਜੋਂਡੀਅਰ ਦਾ ਆਪਣਾ ਇੱਕ, ਅਤੇ ਫਿਲਹਾਲ ਆ ਟਾਇਰ ਪੱਟੀਏ ਆਪਾਂ ਆਰਾਮ ਨਾਲ, ਕਿਉਂਕਿ ਮੈਂ ਨਹੀਂ ਚਾਹੁੰਦਾ ਟਾਇਰ ਖਰਾਬ ਹੋਵੇ। ਲਓ ਵੀ ਠੀਕ ਹੈ, ਟਾਇਰ ਓਕੇ ਆ। ਲਓ ਵੀ ਮੁੰਡਿਓ, ਟਾਈਮ ਮੌਕੇ 'ਤੇ 6 ਵੱਜ ਗਏ ਆ, ਅਤੇ ਪ੍ਰਿੰਟਰ ਨੂੰ ਚੱਲਦੇ ਨੂੰ 1 ਘੰਟਾ 25 ਮਿੰਟ ਹੋ ਗਿਆ। ਠੀਕ ਹੈ, 90% ਟਾਇਰ ਆਪਣਾ ਪ੍ਰਿੰਟ ਹੋ ਚੁੱਕਿਆ, ਆ ਵੇਖ ਲਓ ਇੰਨਾ। ਅਤੇ ਆਪਣਾ ਟਾਈਮ ਹੋ ਗਿਆ ਜਿੰਮ ਦਾ, ਅਤੇ ਆਪਾਂ ਚੱਲਦੇ ਹਾਂ ਜਿੰਮ। ਆ ਵੇਖ ਲਓ ਗੋਪੀ ਦਾ ਝੋਟਾ ਖੜ੍ਹਾ ਇੱਥੇ, ਅਤੇ ਉਹਨੇ ਟੋਚਣ ਟਾਚਣ ਕਰਾਉਣ ਦੀ ਪੂਰੀ ਤਿਆਰੀ ਕੀਤੀ ਹੋਈ ਹੈ। ਬਾਕੀ ਚਲੋ ਵਿਹਨੇ ਹਾਂ, ਜਿੰਮ ਤੋਂ ਆ ਗਏ, ਜੇ ਮੂਡ ਹੋਇਆ ਤਾਂ ਟੋਚਣ ਕਰਾਵਾਂਗੇ। ਠੀਕ ਹੈ, ਅਤੇ ਇੱਕ ਟਾਇਰ 'ਤੇ ਤਿਆਰ ਹੋ ਹੀ ਗਿਆ, ਇਹਦੇ ਮੈਂ ਅਜੇ ਸਪੋਰਟ ਵਗੈਰਾ ਲਾਈ ਨਹੀਂ ਗੀ, ਮੈਨੂੰ ਇਹ ਦੋਵੇਂ ਟਾਇਰ ਪ੍ਰਿੰਟ ਹੋ ਜਾਣ, ਉਦੋਂ ਬਾਅਦ ਹੀ ਫਿਰ ਵਿਹਨੇ ਹਾਂ। ਇਹ ਵੈਸੇ ਤਾਂ ਕੰਮ ਸਟਾਰਟ ਹੋ ਚੁੱਕਿਆ ਆਪਣੇ ਟਰੈਕਟਰ ਦੇ ਉੱਤੇ, ਠੀਕ ਹੈ, ਯਾਨੀ ਕਿ ਟਾਇਰ ਪ੍ਰਿੰਟ ਹੋ ਗਏ ਨੇ, ਅਤੇ ਅੱਗੇ ਹੌਲੀ ਹੌਲੀ ਕੰਮ ਹੋਊਗਾ ਸਾਰਾ। ਪਰ ਮੌਕੇ 'ਤੇ ਹਜੇ ਮਾਡਲ ਨੂੰ ਆਪਾਂ ਹੱਥ ਨਹੀਂ ਲਾਇਆ, ਕੋਸ਼ਿਸ਼ ਮੇਰੀ ਇਹੀ ਹੈ ਕਿ ਸਵੇਰੇ ਆਪਾਂ ਕੰਮ ਸਟਾਰਟ ਕਰ ਦਈਏ ਰਿਕਾਰਡਿੰਗ ਦਾ ਵੀ ਇਹਦੇ ਉੱਤੇ, ਅਤੇ ਬਾਕੀ ਚਲੋ ਸਵੇਰ ਦਾ ਸਵੇਰੇ ਪਤਾ ਲੱਗੂਗਾ, ਸਵੇਰੇ ਥੋੜ੍ਹਾ ਜਿਹਾ ਪ੍ਰੋਗਰਾਮ ਜਿਹਾ ਵੀ ਹੈ, ਅਤੇ ਬਾਕੀ ਚਲੋ ਵਿਹਨੇ ਹਾਂ ਸਵੇਰੇ ਕੀ ਬਣਦਾ। ਕੋਸ਼ਿਸ਼ ਮੇਰੀ ਇਹੀ ਹੈ ਕਿ ਇਹਨੂੰ ਟਰੈਕਟਰ ਨੂੰ ਆਪਾਂ ਛੇਤੀ ਤੋਂ ਛੇਤੀ ਬਣਾ ਦਈਏ, ਇਹਦੇ 'ਤੇ ਜ਼ਿਆਦਾ ਟਾਈਮ ਨਾ ਲਾਈਏ। ਠੀਕ ਹੈ, ਅਤੇ ਵੈਸੇ ਤਾਂ ਗੋਪੀ ਵੀ ਕਹਿਣ ਦਿਆ ਸੀ ਅੱਜ ਕਿ ਟੋਚਣ ਕਰਾਵਾਂਗੇ ਆਪਾਂ ਨਿਊ ਲੈਂਡ ਨਾਲ ਟਰੈਕਟਰ ਦਾ, ਪਰ ਮੌਕੇ 'ਤੇ ਗੋਪੀ ਘਰੇ ਕੋਈ ਨੀਗਾ, ਉਹ ਕਿਤੇ ਗਿਆ ਹੋਇਆ, ਅਤੇ ਇਸ ਕਰਕੇ ਟੋਚਣ ਵਾਲਾ ਪ੍ਰੋਗਰਾਮ ਕੈਂਸਲ ਹੋ ਗਿਆ, ਟੋਚਣ ਸਵੇਰੇ ਕਰਾਵਾਂਗੇ ਆਪਾਂ। ਠੀਕ ਹੈ ਜੀ, ਅਤੇ ਵਲੋਗ ਆਪਣਾ ਇੱਥੋਂ ਤੱਕ ਹੀ ਸੀਗਾ, ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਜਿਹੜੇ ਵੀ ਚੈਨਲ ਦੇ ਨਵੇਂ ਨੇ ਸਬਸਕ੍ਰਾਈਬ ਕਰ ਲਿਓ, ਅਤੇ ਉਸ ਤੋਂ ਇਲਾਵਾ ਨਾ ਇੱਕ ਵੀਰ ਨੇ ਕਮੈਂਟ ਵੀ ਕੀਤਾ ਸੀ ਮੈਨੂੰ ਪਰਸਨਲੀ ਵਟਸਐਪ 'ਤੇ, ਅਤੇ ਉਹ ਕਹਿੰਦਾ ਸੀਗਾ ਮਿਊਜ਼ਿਕ ਸਿਸਟਮ ਦੇ ਬੈਕ ਸਾਈਡ 'ਤੇ ਨਾ ਜਿਹੜਾ ਗਲਾਸ ਹੈ, ਵੀ ਇਹਦੇ ਵਿੱਚ ਇੱਥੇ ਮਿਸਟਰ ਪੇਂਡੂ ਜੱਟ ਜਾਂ ਇੱਦਾਂ ਦਾ ਕੋਈ ਨਾਮ ਲਿਖ ਲਓ। ਅਤੇ ਬਾਕੀ ਸੁਜੈਸ਼ਨ ਹੋਰ ਵੀ ਕਾਫੀ ਆਉਣ ਦੇ ਨੇ, ਇੱਕ ਬਾਈ ਨੇ ਕਮੈਂਟ ਕੀਤਾ ਸੀਗਾ ਵੀ ਬੈਕ ਸਾਈਡ 'ਤੇ ਨਾ ਗਲਾਸ ਦੇ ਨਾਲ ਕੋਈ ਸਟਿੱਕਰ ਜਾਂ ਫੋਟੋ ਲਾ ਦਿਓ, ਤਾਂ ਕਿ ਬੈਂਡਰੀ ਨਾ ਵਿਖੇ, ਵੀ ਬੈਂਡਰੀ ਵਿਖਦੀ ਸੋਹਣੀ ਨਹੀਂ ਲੱਗਦੀ। ਅਤੇ ਵੇਖਾਂਗਾ ਮੈਂ ਅੱਗੇ ਆਉਣ ਵਾਲੇ ਟਾਈਮ 'ਚ ਇਹਦੇ 'ਤੇ ਵੀ ਕਰਾਂਗੇ ਗੌਰ। ਅਤੇ ਬਾਕੀ ਚਲੋ ਮਿਲਦੇ ਹਾਂ ਸਵੇਰੇ ਨਵੇਂ ਬਲੌਗ 'ਚ।